वेलकम टू दिस एपिसोड ऑफ द हरप्रीत सिंह शो। मिनिस्टर ऑफ स्टेट फॉर स्पोर्ट्स बल गोसल का कहना है कि उन्होंने सरकार स्पोर्ट्स नू टॉप प्रायोरिटी दे रही है। सरी विच गलबात दौरान उन्होंने स्पोर्ट्स नाल रिलेटेड अहम मुद्दे उत्ते साडे नाल विचार सांझे कीते। सो मिस्टर गोसल, थोड़ा जिहा दसो, हुण काफ़ी समा हो गया तुहानू एज़ स्पोर्ट्स मिनिस्टर, जिहड़े तुसीं चेंजेस लिआउण दी कोशिश कर रहे हो स्पोर्ट्स जिहड़ी साडी मिनिस्ट्री हैगी उहदे विच, उहदे मुताबिक दसो। फर्स्ट ऑफ ऑल हरप्रीत जी, थैंक यू वेरी मच इत्थे समा देण लई स्टूडियो दे विच। स्पोर्ट्स जिस तरह आप सारे जानते हैं, तकरीबन 2011 तो मई 2011 तो इस पोर्टफोलियो पर हैं, तो सदा कोशिश करते हैं कि जी कैनेडा गवर्नमेंट ऑफ कैनेडा बीइंग लार्जेस्ट कंट्रीब्यूटर टू स्पोर्ट इन द कंट्री, एमेच्योर स्पोर्ट्स जो आप गल करते हैं, तो कोशिश यही की गई 2 साल के बीच कि जी वी फंडिंग या स्पोर्ट्स जो भी असं कर रहे हैं वो एमेच्योर स्पोर्ट्स लिए किया जाए, ना कि पोलिटिकल रीजनस लिए, ना कि ऑर्गनाइजेशन जिहड़ियां स्पोर्ट्स नूं प्रमोट करना चाहुंदियां। एडमिनिस्ट्रेशन कॉस्ट घट कीती जी, ते उह वध तों वध जिहड़ी आ उह स्पोर्ट्स ते लई फंडिंग कीती है। सो उस दे विच जदों एमेच्योर स्पोर्ट्स दी तुसीं गल करदे हो, तो उहदे विच बहुत सारे ऑर्गनाइजेशन, बहुत सारे क्लब्स वगैरह सारे आउंदे हैगे ने, ते खास तौर उत्ते जेकर साउथ एशियन भाईचारे की गल करने तो उहदे विच कबड्डी जिहड़ी हैगी है, पर उहदे ते कबड्डी ते जिहड़े काफ़ी सारे असीं देख रहे हैं कि प्रॉब्लम्स भी आ रही ने, जिस तरह पहलां इत्थे आ के कप प्लेयर्स जाते नहीं सी, उस मुतलक थोड़ा दसो कितने सिचुएशन इस समय की बनी पई है, किस तरीके नाल तुसीं हुण कुछ उहदे विच ट्रांसपेरेंसी लिया के कुछ बेहतरी करन की कोशिश कर रहे। सब तो पहला हरप्रीत जी, मैं थोड़ा थोड़ा जिहा दसना चाहुंदा स्पोर्ट कैनेडा का मैंडेट, एमेच्योर जिदा आप कहते एमेच्योर स्पोर्ट्स लिए असी जिहड़ा मैंडेट एमेच्योर स्पोर्ट्स है जी, उहदे विच गवर्नमेंट ऑफ कैनेडा ओवर $200 million स्पेंड कर रही है। उहदे विच कैनेडा दे विच 53 नैशनल स्पोर्ट्स ऑर्गनाइजेशन है जी, उहनां दे कॉन्स्टिट्यूशन आ, उन्हां दी वैबसाइट्स आ, उन्हां दी प्रोविंशियल काउंटरपार्ट्स आ, नैशनल स्पोर्ट्स ऑर्गनाइजेशन आ, उन्हां नूं 53 नैशनल स्पोर्ट्स ऑर्गनाइजेशन नूं फंड करदे आ। उस दे नाल असीं एथलीट असिस्टेंट प्रोग्राम है जिहदे विच एथलीट्स नूं मंथली पैसे दित्ते जांदे आ, जिहड़े ओह टॉप ऑफ देयर क्लास हैगे आ, ओह भी पैसे जिहड़े नैशनल स्पोर्ट्स ऑर्गनाइजेशन जिन्हां नूं ओह कार्ड दिंदी आ, ओह कार्ड एथलीट्स नूं पैसे दिंदे आ। फिर असीं होस्टिंग प्रोग्राम आ इंटरनेशनल ਅਤੇ ਨੈਸ਼ਨਲ ਜਿਹੜੀਆਂ ਗੇਮਾਂ ਆ ਉਹਦੇ ਲਈ ਪੈਸੇ ਦਿੱਤੇ। ਸੋ ਉਹ ਸਾਡਾ ਮੈਂਡੇਟ ਆ, ਉਹਨਾਂ ਨਾਲ ਅਸੀਂ ਇੰਟਰੈਕਟ ਕਰਦੇ ਹਾਂ। ਜਦੋਂ ਆਪਾਂ ਕਬੱਡੀ ਦੀ ਗੱਲ ਕਰਦੇ ਹਾਂ, ਪਹਿਲਾਂ ਤਾਂ ਕਬੱਡੀ ਜਿਹੜੀ ਆ ਉਹ ਰੈਕੋਗਨਾਈਜ਼ ਸਪੋਰਟਸ ਨਹੀਂ ਜੀ, ਸੋ ਉਸ ਕਰਕੇ ਉਹਨਾਂ ਨਾਲ ਡਾਇਰੈਕਟ ਇੰਟਰੈਕਸ਼ਨ ਕੋਈ ਐਡੀ ਨਹੀਂ ਹੈ ਇਸ ਸਪੋਰਟ ਕੈਨੇਡਾ ਡਿਪਾਰਟਮੈਂਟ। ਹਾਂ, ਪਰਸਨਲੀ ਮੈਂ ਸ਼ੁਰੂ ਤੋਂ ਸਪੋਰਟਸ ਦੇ ਵਿੱਚ ਇਨਵੋਲਵ ਰਿਹਾ ਜੀ, ਉੱਥੇ ਕਬੱਡੀ ਇੰਟਰਵਿਊ ਖਾਸ ਤੌਰ 'ਤੇ ਸਪੋਰਟਸ ਐਂਡ ਕਲਚਰ ਸੈਂਟਰ ਦੇ ਨਾਲ, ਅਤੇ ਕਬੱਡੀ ਦੇ ਟੂਰਨਾਮੈਂਟ ਸਾਰੇ ਅਟੈਂਡ ਵੀ ਕਰਦੇ ਰਹੇ ਹਾਂ। ਜਿਹਦਾ ਉਸ ਬੇਸ ਕਰਕੇ ਕਬੱਡੀ ਨਾਲ ਜ਼ਰੂਰ ਪੰਜਾਬੀ ਹੋਣ ਦੇ ਨਾਲ ਮੈਨੂੰ ਕਬੱਡੀ ਨਾਲ ਪਿਆਰ ਆ, ਕੋਸ਼ਿਸ਼ ਕਰੀਦੀ ਕਿ ਕਬੱਡੀ ਨੂੰ ਕਿੱਦਾਂ ਇੰਪਰੂਵ ਕਰ ਸਕਦੇ। ਮੱਧਭਾਗੀ ਗੱਲ ਇਹ ਆ ਜੀ, ਬਈ ਆਪਾਂ ਜਿਹੜੀ ਕਬੱਡੀ ਆ ਉਹਨੂੰ ਪ੍ਰਮੋਟ ਜਾਂ ਉਹਨੂੰ ਆਪਾਂ ਕੈਨੇਡਾ ਵਿੱਚ ਵਧਾਉਣ ਦੀ ਬਜਾਏ ਮੇਰੇ ਹਿਸਾਬ ਨਾਲ ਆਪਾਂ ਪਿੱਛੇ ਨੂੰ ਗਏ। ਜਦ ਤੁਸੀਂ ਬਾਹਰੋਂ ਸਦਾ ਹੀ ਪਲੇਅਰ ਲਿਆ ਕੇ ਉਹ ਕਬੱਡੀ ਇੱਥੇ ਖੇਡਦੇ ਆ, ਉਹ ਆ ਕੇ ਚੱਲ ਜਾਂਦੇ ਆ, ਲੋਕਲ ਜਾਤੀ ਟੈਲੈਂਟ ਤੁਸੀਂ ਪੈਦਾ ਨਹੀਂ ਕਰਦੇ, ਜਾਤੀ ਤੁਸੀਂ ਲੋਕਲ ਪਲੇਅਰਸ ਨੂੰ ਮੌਕਾ ਨਹੀਂ ਦਿੰਦੇ ਕਬੱਡੀ ਉਹ ਵਧਣੀ ਨਹੀਂ। ਸੋ ਇਹ ਜ਼ਰੂਰ ਮੈਂ ਇਨਕਰੇਜ ਕਰਦਾ ਹਰ ਜਗ੍ਹਾ ਜਿੱਥੇ ਜਾਂਦਾ ਕਿ ਚਲੋ ਇੱਥੇ ਲੋਕਲ ਲੈਵਲ 'ਤੇ ਕੋਈ ਲੀਗ ਸ਼ੁਰੂ ਕੀਤੀ ਜਾਵੇ ਜੀ, ਬੱਚਿਆਂ ਨੂੰ ਕੋਚਿੰਗ ਦਿੱਤੀ ਜਾਵੇ, ਟਾਈਮ ਕੱਢਣਾ ਪੈਣਾ ਉਹ। ਆਪਾਂ ਸਾਰੇ ਸੋਚਦੇ ਹਾਂ ਕਿ ਸੰਡੇ ਨੂੰ ਇੱਕ ਟੂਰਨਾਮੈਂਟ ਕਰਾ ਕੇ ਅਸੀਂ ਕਬੱਡੀ ਲਈ ਬਹੁਤ ਜ਼ਿਆਦਾ ਕਰਦਾ, ਉਹ ਤੁਹਾਡਾ ਸੰਡੇ ਨੂੰ ਬਹੁਤਿਆਂ ਦਾ ਡੇ ਆਫ ਹੁੰਦਾ ਜੀ, ਉਹ ਸੰਡੇ ਨੂੰ ਟੂਰਨਾਮੈਂਟ ਕਰਾ ਕੇ ਨਾ, ਦੈਟਸ ਨੋਟ ਟਰੂ। ਲੈਟਸ ਟਾਈਮ ਕੱਢ ਕੇ ਕੋਚਿੰਗ ਦੇਈਏ ਬੱਚਿਆਂ ਨੂੰ, ਅਤੇ ਉਹਨੂੰ ਆਪਾਂ ਇਨਕਰੇਜ ਕਰੀਏ ਲੀਗ ਸਿਸਟਮ ਨੂੰ, ਫਿਰ ਆਪਾਂ ਕਬੱਡੀ ਨੂੰ ਜਿਹੜਾ ਆ ਉੱਪਰ ਲਿਜਾ ਸਕਦੇ। ਜਿਹੜੇ ਸਕੈਂਡਲਸ ਆਏ ਬਾਹਰ, ਐਜ਼ ਅ ਮੰਤਰੀ ਤੁਸੀਂ ਕੀ ਮਹਿਸੂਸ ਕਰਦੇ ਹੋ, ਉਸ ਨਾਲ ਕਮਿਊਨਿਟੀ ਦੀ ਜਿਹੜੀ ਇਮੇਜ ਹੈਗੀ ਹੈ ਉਸਨੂੰ ਕਿੰਨਾ ਕੁ ਸੱਟ ਵੱਜਦੀ? ਦੇਖੋ ਆਪਾਂ ਹੁਣ ਇਮੀਗ੍ਰੇਸ਼ਨ ਮਿਨਿਸਟਰ ਜੇਸਨ ਕੈਨੀ ਹੁਣੀ ਕਿੰਨਾ ਵਧੀਆ ਕੰਮ ਕੀਤਾ, ਉਹਨੇ ਰਲ ਕੇ ਸਾਰੇ ਫੈਡਰੇਸ਼ਨਸ ਨਾਲ ਇਹ ਸਿਸਟਮ ਲਾਗੂ ਕਰਤਾ ਵੀ ਜਿਹਦੇ ਨਾਲ ਜਿਹੜੀ ਫੈਡਰੇਸ਼ਨ ਦੇ ਲੈਟਰ ਹੈਡ 'ਤੇ ਜਿਹੜੇ ਪਲੇਅਰਸ ਨੂੰ ਇਨਵੀਟੇਸ਼ਨ ਜਾਂਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਵੀਜ਼ਾ ਲੱਗ ਜਾਂਦਾ ਜੀ, ਅਤੇ ਉਹ ਸਿਸਟਮ ਅਬਿਊਜ਼ ਹੋਇਆ, ਅਬਿਊਜ਼ ਹੋਇਆ ਹੁਣ ਸਿਸਟਮ ਬੰਦ ਹੋ ਗਿਆ ਸਰ, ਰਾਈਟ? ਉਹ ਕਿਸੇ ਦਾ ਵੀ ਉਸ ਚੀਜ਼ ਨਾਲ ਫਾਇਦਾ ਨਹੀਂ, ਕਿਸੇ ਨੂੰ ਨਹੀਂ ਜੀ, ਉਹ ਕਬੱਡੀ ਨੂੰ ਨੁਕਸਾਨ ਹੋਇਆ। ਕੁਛ ਹੋ ਸਕਦਾ ਆਪਣੇ ਭਰਾਵਾਂ ਨੇ ਉਹ ਤੋਂ ਕੋਈ ਫਾਇਦਾ ਲਿਆ ਜਿਨ੍ਹਾਂ ਨੇ ਅਬਿਊਜ਼ ਕੀਤਾ, ਪਰ ਉਹਨਾਂ ਆਪਾਂ ਸਾਰੇ ਦਾਗੀ ਹੋ ਗਏ ਕਿਸੇ ਨੂੰ, ਉਹ ਵੀ ਰੌਂਗ ਆ ਜੀ। ਸੋ ਹੁਣ ਬੇਸਿਕਲੀ ਉਹ ਪ੍ਰੋਗਰਾਮ ਛੱਡ ਆਉਂਦੇ ਹਾਂ, ਹੁਣ ਇੱਕੋ ਟੋਰਾਂਟੋ ਦੇ ਵਿੱਚ ਆ ਜਾਂ ਅੰਟੇਰੀਓ 'ਚ ਆ, ਅਲਬਰਟਾ 'ਚ ਆ ਜਾਂ ਬੀ ਸੀ ਦੇ ਵਿੱਚ, 3 ਜਗ੍ਹਾ 'ਤੇ ਸਾਰਿਆਂ ਨੂੰ ਜ਼ਿਆਦਾ ਕਬੱਡੀ ਜੀ ਹੈ ਖੇਲੀ ਜਾਂਦੀ ਜਾਂ ਕਬੱਡੀ ਜ਼ਿਆਦਾ
ਆਪਣੇ ਇਨਵੋਲਵ ਹੈਗੇ ਆ। ਸੋ ਉਹਨਾਂ ਨੂੰ ਕਲੱਬਸ ਨੂੰ ਇਹੀ ਇਨਕਰੇਜ ਕੀਤਾ ਵੀ ਰਲ ਮਿਲ ਕੇ ਇੱਕ ਫੈਡਰੇਸ਼ਨ ਹੋਵੇ, ਇੱਕ ਪ੍ਰੋਵਿੰਸ਼ੀਅਲ ਔਰਗਨਾਈਜੇਸ਼ਨ ਹੋਵੇ, ਫਿਰ ਇੱਕ ਨੈਸ਼ਨਲ ਔਰਗਨਾਈਜੇਸ਼ਨ ਹੋਵੇ, ਉਹਦੇ ਰੂਲਸ ਐਂਡ ਰੈਗੂਲੇਸ਼ਨ ਹੋ, ਉਹਨਾਂ ਕੋਨਸਟੀਟਿਊਸ਼ਨ ਹੋਵੇ ਅਤੇ ਉਹ ਸਾਰਿਆਂ 'ਤੇ ਸੇਮ ਲਾਗੂ ਹੋਵੇ, ਟਰਾਂਸਪੇਰੈਂਸੀ ਆਉਣੀ ਚਾਹੀਦੀ ਆ। ਜਿੱਦਾਂ ਹੁਣ ਜੇ ਤੁਸੀਂ ਪਲੇਅਰ ਇਨਵਾਈਟ ਕਰਦੇ ਆ, ਉਹ ਸਾਰੇ ਵੈਬਸਾਈਟ 'ਤੇ ਹੁਣ ਤਾਂ ਇੰਨੇ ਪਲੇਅਰ ਇਨਵਾਈਟ ਕੀਤੇ ਗਏ ਆ, ਉਹਨਾਂ 'ਚੋਂ ਆਹਾ ਆਏ ਆ, ਅਤੇ ਉਹ ਜੇ ਆਪਾਂ ਸਾਰੇ ਵੈਬਸਾਈਟ 'ਤੇ ਪਾਇਆ, ਸਾਰਾ ਕੁਛ ਓਪਨ ਹੈਗਾ ਆ, ਫਿਰ ਜਿਹੜਾ ਇਹਦੇ 'ਚ ਵਿਊਜ਼ ਆ ਉਹ ਬਿਲਕੁਲ ਖਤਮ ਹੋ ਜੂਗਾ ਅਤੇ ਕਬੱਡੀ ਅਗਾਂਹ ਵਧੂ। ਫੀਲਡ ਹਾਕੀ ਦੀ ਹੁਣ ਗੱਲ ਕਰੀਏ ਕਿ ਫੀਲਡ ਹਾਕੀ ਵਾਲੇ ਪਾਸੇ ਪੰਜਾਬੀਆਂ ਦੇ ਖੂਨ 'ਚ ਹੀ ਅਸੀਂ ਕਹਿੰਦੇ ਹਾਂ ਹਾਕੀ ਹੈਗੀ ਹੈ, ਪਰ ਬਾਹਰਲੇ ਮੁਲਕਾਂ 'ਚ ਵੀ ਖਾਸ ਤੌਰ 'ਤੇ ਕੈਨੇਡਾ 'ਚ ਵੀ ਆ ਕੇ ਬਹੁਤ ਸਾਰੇ ਕਲੱਬਸ ਹੋਣ ਵਿੱਚ ਆਏ ਨੇ ਅਤੇ ਹੁਣ ਕਾਫੀ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ ਹਾਕੀ, ਉਹਦੇ ਸੰਬੰਧ ਵਿੱਚ ਤੁਸੀਂ ਦੱਸੋ ਕਿ ਕੀ ਕੁਛ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਵੀ ਹੋਰ ਬੜਾਵਾ ਦੇਣ ਵਾਸਤੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਇਨਵੋਲਵ ਕੀਤਾ ਜਾਏ ਅਤੇ ਕੰਟੀਨਿਊਸ ਬੇਸਿਸ 'ਤੇ ਕੁਝ ਹੋਵੇ। ਫੀਲਡ ਹਾਕੀ, ਕ੍ਰਿਕਟ ਫੀਲਡ ਹਾਕੀ ਅਤੇ ਸੋਕਰ ਫਾਸਟੈਸਟ ਗਰੋਇੰਗ ਸਪੋਰਟਸ ਹੈ ਕੈਨੇਡਾ ਦੇ ਵਿੱਚ। ਫੀਲਡ ਹਾਕੀ ਦੇ ਵਿੱਚ ਅਸੀਂ ਕਾਫੀ ਅਚੀਵ ਕੀਤਾ, ਗੋਲਡ ਮੈਡਲ ਜਿੱਤਿਆ ਪੈਨ ਅਮੈਰੀਕਨ ਗੇਮਸ 'ਚੋਂ, ਲਾਸਟ ਪੈਨ ਅਮੈਰੀਕਨ ਗੇਮਸ 'ਚੋਂ ਅਸੀਂ ਸਿਲਵਰ ਮੈਡਲ ਜਿੱਤਿਆ। ਬੋਥ ਵੁਮੈਨਸ ਐਂਡ ਮੈਨਸ ਫੀਲਡ ਹਾਕੀ ਟੀਮ ਦੇ ਆਰ ਤਕਰੀਬਨ 11th ਐਂਡ 12th ਵਰਲਡ ਦੇ ਵਿੱਚ ਹੈਗੀਆਂ ਨੇ ਅਤੇ ਸਕੂਲਾਂ ਦੇ ਵਿੱਚ ਫੀਲਡ ਹਾਕੀ ਸ਼ੁਰੂ ਹੋ ਜਾਏਗੀ, ਰਾਈਟ, ਉਹਦੇ ਨਾਲ ਹੋਰ ਇੰਪਰੂਵਮੈਂਟ ਹੋਵੇਗੀ। ਪਹਿਲਾਂ ਤੁਹਾਡੇ ਬੀ ਸੀ ਦੇ ਵਿੱਚ ਫੀਲਡਸ ਕਾਫੀ ਹੈਗੇ ਆ, ਆਊਟਸਾਈਡ ਆਫ ਬੀ ਸੀ ਜਿਹੜੇ ਇੰਟਰਨੈਸ਼ਨਲ ਲੈਵਲ ਫੀਲਡ ਹੈ ਨਹੀਂ ਸੀ, ਹੁਣ ਬਰੈਂਪਟਨ ਦੇ ਵਿੱਚ ਇੱਕ ਫੀਲਡ ਨਵਾਂ ਬਣਿਆ ਜਿਹਦੇ ਵਿੱਚ ਪੈਨ ਅਮੈਰੀਕਨ ਕੱਪ ਹੋਣ ਜਾ ਰਿਹਾ ਪਹਿਲੀ ਵਾਰੀ ਕੈਨੇਡਾ ਦੇ ਵਿੱਚ, ਅਤੇ ਉਹ ਪੈਨ ਅਮੈਰੀਕਨ ਕੱਪ ਜਿਹੜਾ ਉਹ ਅਗਸਟ 9 ਤੋਂ ਲੈ ਕੇ ਅਗਸਟ 18 ਤਾਈਂ ਬਰੈਂਪਟਨ 'ਚ ਖੇਡਿਆ ਜਾਣਾ। ਉਸ ਤੋਂ ਬਾਅਦ 2015 ਵਿੱਚ ਪੈਨ ਅਮੈਰੀਕਨ ਗੇਮਸ ਆ ਰਹੀਆਂ, ਉਹਦੇ ਲਈ 2 ਨਵੇਂ ਫੀਲਡ ਹੋਰ ਬਣਨੇ ਸ਼ੁਰੂ ਹੋ ਗਏ ਆ, ਜਦੋਂ 3 ਫੀਲਡ ਉੱਥੇ ਇੰਟੀਰੀਅਰ 'ਚ ਵੀ ਬਣ ਜਾਓਗੇ, ਉਹਨਾਂ ਹੋਰ ਜ਼ਿਆਦਾ ਬੱਚਿਆਂ ਨੂੰ ਖੇਡਣ ਲਈ ਮੌਕਾ ਮਿਲੂਗਾ, ਉਹਨਾਂ ਵਧੀਆ ਪਲੇਅਰ ਪ੍ਰੋਡਿਊਸ ਹੋਣਗੇ ਅਤੇ ਇੰਪਰੂਵਮੈਂਟ ਹੋਊਗੀ। ਫੀਲਡ ਹਾਕੀ ਦੇ ਵਿੱਚ ਵੀ ਗਾਟ ਗ੍ਰੇਟ ਫਿਊਚਰ ਕਮਿੰਗ ਅਪ, ਜਿਹਨੂੰ ਆਪਣੇ ਕੁੜੀਆਂ ਮੁੰਡੇ ਖੇਡ ਵੀ ਬਹੁਤ ਰਹੇ ਆ, ਕੈਨੇਡੀਅਨ ਬੱਚੇ ਵੀ ਬਹੁਤ ਫੀਲਡ ਹਾਕੀ ਖੇਡ ਰਹੇ ਆ। ਸੋ ਮੇਰੇ ਹਿਸਾਬ ਨਾਲ ਫੀਲਡ ਹਾਕੀ ਦਾ ਬ੍ਰਾਈਟ ਫਿਊਚਰ ਹੈ। ਗਵਰਨਮੈਂਟ ਵੱਲੋਂ ਕੋਈ ਸਪੋਰਟ ਇਹਨਾਂ ਨੂੰ ਦਿੱਤੀ ਜਾਂਦੀ ਹੈ, ਕੋਈ ਹੈਗਾ ਕੋਈ ਸਿਸਟਮ ਜਾਂ ਆਪਣੇ ਆਪ ਹੀ ਇਹ ਆਪਣੇ ਆਪ ਨੂੰ ਸੈਲਫ ਸਿਸਟਮ? ਫੀਲਡ ਹਾਕੀ ਕੈਨੇਡਾ ਨੂੰ ਬਕਾਇਦਾ ਸਪੋਰਟ ਮਿਲਦੀ ਆ ਜੀ, ਫੀਲਡ ਹਾਕੀ ਕੈਨੇਡਾ ਨੂੰ ਸਪੋਰਟ ਮਿਲਦੀ ਆ। ਫਿਰ ਬੋਥ ਵੁਮੈਨਸ ਐਂਡ ਮੈਨਸ ਜਿਹੜੀ ਡਿਵੈਲਪਮੈਂਟ ਜਿਸ ਹਿਸਾਬ ਨਾਲ ਜਦੋਂ ਇਹ ਗੋਲਡ ਮੈਡਲ ਪਰਫੋਰਮੈਂਸ ਕੀਤੀ ਆ, ਸਿਲਵਰ ਮੈਡਲ ਪਰਫੋਰਮੈਂਸ ਕੀਤੀ ਆ, ਅਤੇ ਔਨ ਦਾ ਪੋਡੀਅਮ ਪ੍ਰੋਗਰਾਮ ਥੱਲੇ ਇਹਨਾਂ ਨੂੰ ਸਪੈਸ਼ਲ ਫੰਡਿੰਗ ਦਿੱਤੀ ਗਈ ਜਿਹਨਾਂ ਹਾਈ ਪਰਫੋਰਮੈਂਸ ਕਰਨ ਲਈ। ਫਿਰ ਕਾਰਡਡ ਜਿਹੜਾ ਹੁਣ ਜਿਹੜਾ ਅਥਲੀਟ ਅਸਿਸਟੈਂਟ ਪ੍ਰੋਗਰਾਮ ਹੈ ਜਿਹਦੇ ਵਿੱਚ ਮੰਥਲੀ ਪੈਸੇ ਦਿੰਦੇ ਆ, ਜੇ ਤੁਸੀਂ ਕਾਰਡਡ ਐਥਲੀਟ ਹੈਗੇ ਤੁਹਾਨੂੰ ਮੰਥਲੀ ਪੈਸੇ ਮਿਲਦੇ ਜੇ ਉਹ, ਪਰ ਨੈਸ਼ਨਲ ਸਪੋਰਟਸ ਜਿਹੜੀ ਫੀਲਡ ਹਾਕੀ ਕੈਨੇਡਾ ਆ ਉਹਨੇ ਡਿਸਾਈਡ ਕਰਨਾ, ਉਹਨੇ ਜਿਹੜੇ ਡਿਸਾਈਡ ਕਰਦੇ ਉਹਨਾਂ ਨੂੰ ਫੀਲਡ ਹਾਕੀ ਪਲੇਅਰਸ ਨੂੰ ਪੈਸੇ ਵੀ ਮਿਲ ਰਹੇ ਆ। ਰਾਈਟ, ਗੱਲ ਕਰੀਏ ਹੁਣ ਸੌਕਰ ਦੀ, ਸੌਕਰ ਦੇ ਉੱਤੇ ਬੜਾ ਕਾਫੀ ਹੰਗਾਮਾ ਹੋਇਆ ਕਿਊਬੈਕ ਦੇ ਵਿੱਚ ਜੋ ਕੁਝ ਹੋਇਆ ਸੀ, ਇਸ ਨੂੰ ਦੁਬਾਰਾ ਯਕੀਨੀ ਬਣਾਉਣ ਵਾਸਤੇ ਕਿ ਕੁਝ ਇਸ ਤਰ੍ਹਾਂ ਨਾ ਦੁਬਾਰਾ ਹੋਵੇ, ਕੀ ਤੁਹਾਡੀ ਗਵਰਨਮੈਂਟ ਵੱਲੋਂ ਕੁਝ ਇਨੀਸ਼ੀਏਟਿਵ ਲਿਆ ਜਾ ਰਿਹਾ, ਜਾਂ ਤੁਸੀਂ ਡਿਪੈਂਡੈਂਟ ਰਹੋਗੇ ਕਿ ਜਿਹੜੀਆਂ ਔਰਗਨਾਈਜੇਸ਼ਨ ਦੀਆਂ ਜਿਹੜੀਆਂ ਬਾਡੀਜ਼ ਦੀਆਂ ਔਰਗਨਾਈਜੇਸ਼ਨਸ ਦੇ ਜਿਹੜੇ ਹੈੱਡ ਹੈਗੇ ਨੇ ਜਾਂ ਉਹਨਾਂ ਦੀਆਂ ਮੇਨ ਔਰਗਨਾਈਜੇਸ਼ਨਸ ਨੇ ਉਹੀ ਕੋਈ ਰੂਲ ਪਾਸ ਕਰਨ 'ਤੇ ਫਿਰ ਕੁਝ ਹੋਵੇ? ਬਹੁਤ ਵਧੀਆ ਗੱਲ ਕੀਤੀ। ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ ਜਿਹੜੇ ਉਹ ਇੰਟਰਨੈਸ਼ਨਲ ਬੋਡੀ ਸੈੱਟ ਕਰਦੀ ਆ, ਉਹਨੂੰ ਨੈਸ਼ਨਲ ਬੋਡੀ ਅਡੋਪਟ ਕਰਦੀ ਆ, ਉਹਨਾਂ ਰੂਲਸ ਐਂਡ ਰੈਗੂਲੇਸ਼ਨ ਨੂੰ ਪ੍ਰੋਵਿੰਸ਼ੀਅਲ ਬੋਡੀ ਅਡੋਪਟ ਕਰਦੀ। ਸੋ ਉਸ ਜਿਹੜਾ ਸਿਸਟਮ ਆ ਹਰ ਇੱਕ ਸਪੋਰਟਸ ਦੇ ਵਿੱਚ ਵਧੀਆ ਵਰਕ ਕਰ ਰਿਹਾ। ਸੋ ਜਿਹੜੀ ਫੈਡਰਲ ਗੌਰਮੈਂਟ ਆ, ਅਸੀਂ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ, ਇਨਕਰੇਜ ਕਰਦੇ ਹਾਂ। ਜੇ ਕੋਈ ਗਲਤ ਕੰਮ ਹੋਵੇ ਉਹਨੂੰ ਜ਼ਰੂਰ ਅਸੀਂ ਫਲੈਗ ਕਰਦੇ ਹਾਂ। ਜਿੱਦਾਂ ਹੁਣ ਸੌਕਰ ਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ, ਰਾਈਟ ਵੇ ਅਸੀਂ ਕੈਨੇਡੀਅਨ ਸੌਕਰ ਐਸੋਸੀਏਸ਼ਨ ਨਾਲ ਗੱਲਬਾਤ ਕੀਤੀ, ਹਾਊਸ ਦੇ ਵਿੱਚ ਵੀ ਇਹ ਮਸਲਾ ਉਠਾਇਆ, ਅਤੇ ਪ੍ਰੋਐਕਟਿਵਲੀ ਜਿਹੜੀ ਕੈਨੇਡੀਅਨ ਸੌਕਰ ਐਸੋਸੀਏਸ਼ਨ ਸੀ, ਮੰਦਭਾਗੀ ਗੱਲ ਸੀ ਕਿ ਕੁਬੈਕ ਸੌਕਰ ਫੈਡਰੇਸ਼ਨ ਹੈ ਵਿਦਾਊਟ ਰੀਜ਼ਨ, ਇਹ ਜਿਹੜਾ ਆ ਕਹਿ ਸਕਦੇ ਹਾਂ ਕਿ ਇਹਦਾ ਰੀਜ਼ਨ ਨਹੀਂ ਹਾਲੇ ਤੱਕ ਦੇ ਸਕੇ ਕਿ ਕਾਹਦੇ ਉਹਨੇ ਬੈਨ ਕੀਤਾ। ਕੋਈ ਸੇਫਟੀ ਇਸ਼ੂ ਨਹੀਂ ਸੀ, ਕੋਈ ਕੁਛ ਨਹੀਂ, ਸਾਰੇ ਵਰਲਡ ਦੇ ਵਿੱਚ, ਸਾਰੇ ਕੈਨੇਡਾ ਦੇ ਵਿੱਚ ਅਲਾਊਡ ਆ। ਸੋ ਉਹਨਾਂ ਨੇ ਕੁਬੈਕ ਫੈਡਰੇਸ਼ਨ ਨੂੰ ਸਸਪੈਂਡ ਕੀਤਾ, ਅਤੇ ਫੀਫਾ ਨਾਲ ਵੀ ਇੰਟਰੈਕਸ਼ਨ ਹੋਈ, ਅਤੇ ਉਹਨੇ ਰਾਈਟ ਵੇ ਡਿਸੀਜ਼ਨ ਲੈ ਕੇ ਉਹ ਰਿਵਰਸ ਕੀਤਾ। ਆਈ ਥਿੰਕ ਜਿਸ ਹਿਸਾਬ ਨਾਲ ਆਪਾਂ ਗਰੋ ਹੋ ਰਹੇ ਹਾਂ, ਜਿਸ ਹਿਸਾਬ ਨਾਲ ਮੂਵਿੰਗ ਫੋਰਵਰਡ, ਮੇਰੇ ਹਿਸਾਬ ਨਾਲ ਇੱਦਾਂ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਅਤੇ ਪਰ ਜਦੋਂ ਜੇ ਕੋਈ ਆ ਵੀ ਜਾਂਦੀ ਆ, ਕੋਈ ਪਰਸਨਲੀ ਕਈ ਕਰਦਾ ਵੀ ਆ, ਪਰ ਆਪਾਂ ਪ੍ਰੋਐਕਟਿਵਲੀ ਉਹਨਾਂ ਮਿਲ ਕੇ ਗੱਲ ਕਰਕੇ ਇਹੀ ਰੱਖਾਂਗੇ ਵੀ ਜਿਹੜੀ ਸਪੋਰਟਸ ਆ ਉਹਦੇ 'ਚ ਹਰ ਇੱਕ ਬੰਦੇ ਨੂੰ, ਚਾਹੇ ਉਹ ਕੋਈ ਡਿਸਬਿਲਿਟੀ ਵਾਲੇ ਨੇ, ਚਾਹੇ ਉਹ ਕੋਈ ਡਿਫਰੈਂਟ ਰਿਲੀਜੀਅਸ ਇਸ਼ੂਜ਼ ਨੇ, ਉਹਨਾਂ ਨੂੰ ਪੂਰਾ ਮੌਕਾ ਮਿਲਣਾ ਚਾਹੀਦਾ ਹਰ ਇੱਕ ਸਪੋਰਟਸ ਦੇ ਵਿੱਚ ਪਲੇਅ ਕਰਨ। ਗੱਲਬਾਤ ਕਰੀਏ ਰਸ਼ੀਆ ਦੇ ਵਿੱਚ ਹੋਣ ਜਾ ਰਹੀਆਂ ਵਿੰਟਰ ਓਲੰਪਿਕਸ ਜਿਹੜੀਆਂ ਹੈਗੀਆਂ ਨੇ, ਉਸ ਸੰਬੰਧ ਵਿੱਚ ਦੱਸੋ ਕਿੰਨੀ ਕੁ ਪ੍ਰਿਪਰੇਸ਼ਨ ਹੈਗੀ ਹੈ ਸਾਡੀ ਕੈਨੇਡੀਅਨ ਟੀਮਸ ਦੀ?
ਜਿਸ ਤਰ੍ਹਾਂ ਆਪਾਂ 2010 ਦੇ ਵਿੱਚ ਵਿੰਟਰ ਓਲੰਪਿਕਸ ਕੈਨੇਡਾ ਦੇ ਵਿੱਚ ਹੋਣੇ ਸੀ ਵੈਨਕੂਵਰ ਦੇ ਵਿੱਚ ਜੀ, ਆਪਾਂ ਗੋਲਡ ਮੈਡਲ ਦੇ ਵਿੱਚ ਨੰਬਰ 1 ਕੰਟਰੀ ਨੂੰ ਰਹੇ ਸੀ। ਸੋ ਹੁਣ ਜਦੋਂ ਤੁਸੀਂ ਅਖਬਾਰ ਇੱਕ ਵਾਰੀ ਸੈੱਟ ਕਰ ਦਿੰਦੇ ਆ, ਸੋ ਤਕਰੀਬਨ ਐਕਸਪੈਕਟੇਸ਼ਨ ਉਹੀ ਹੁੰਦੀ ਹੈ। ਐਕਚੁਅਲੀ ਵਿੰਟਰ ਦੀਆਂ ਤਿਆਰੀਆਂ ਸ਼ੁਰੂ ਨੇ ਸੀ ਓ ਸੀ ਕੈਨੇਡੀਅਨ ਓਲੰਪਿਕ, ਮੇਰੀ ਦੀ ਟੀਮ ਦੋ ਤਿੰਨ ਵਾਰੀ ਸੋਚੀ ਜਾ ਕੇ ਵੀ ਆਏ ਨੇ, ਸਾਡੇ ਡਿਪਾਰਟਮੈਂਟ ਤੋਂ ਵੀ ਬੰਦੇ ਜਾ ਕੇ ਆਏ, ਚੈੱਕ ਕਰਕੇ ਆਏ ਨੇ, ਅਤੇ ਉਹਦੀਆਂ ਹਾਲੇ ਕੁਆਲੀਫਿਕੇਸ਼ਨ ਚੱਲ ਵੀ ਰਹੀਆਂ, ਕੁਛ ਵਿੰਟਰ ਦੇ ਵਿੱਚ ਸ਼ੁਰੂ ਹੋਣੀਆਂ। ਲਾਸਟ ਵਿੰਟਰ ਸੀਜ਼ਨ ਆਪਣੇ ਐਥਲੀਟਸ ਦਾ ਬਹੁਤ ਵਧੀਆ ਰਿਹਾ, ਕਾਫੀ ਮੈਡਲ ਪੋਡੀਅਮ ਫਿਨਿਸ਼ਿਜ਼ ਹੋਏ ਡਿਫਰੈਂਟ ਡਿਫਰੈਂਟ ਯੂਨੋ ਫੀਲਡਸ ਦੇ ਵਿੱਚ। ਸੋ ਵੈਰੀ ਆਪਟੀਮਿਸਟਿਕ ਹੈ ਵੀ ਗੁੱਡ ਟੀਮ ਜਾਏਗੀ ਅਤੇ ਗੁੱਡ ਪਰਫੋਰਮੈਂਸ ਹੋਵੇਗੀ। ਸੋ ਗੌਰਮੈਂਟ ਨੇ ਕਮਿਟਮੈਂਟ ਕੀਤੀ ਕਿ ਔਨ ਦਾ ਪੋਡੀਅਮ ਪ੍ਰੋਗਰਾਮ ਜਿਹੜਾ ਅਸੀਂ ਜਾਰੀ ਰੱਖਣਾ ਤਕਰੀਬਨ $68 million ਔਨ ਦਾ ਪੋਡੀਅਮ ਪ੍ਰੋਗਰਾਮ 'ਤੇ ਐਵਰੀ ਈਅਰ ਗੌਰਮੈਂਟ ਸਪੈਂਡ ਕਰਦੀ ਸਮਰ ਅਤੇ ਵਿੰਟਰ ਸਪੋਰਟਸ। ਤਕਰੀਬਨ ਹੁਣ ਵਿੰਟਰ ਸਪੋਰਟਸ ਦੇ ਵਿੱਚ ਔਨ ਦਾ ਪੋਡੀਅਮ ਦੇ ਅੰਡਰ ਉਹ ਐਕਸਟਰਾ ਜਿਹੜੀ ਟ੍ਰੇਨਿੰਗ ਆ, ਐਕਸਟਰਾ ਕੋਚਿੰਗ ਆ, ਉਹ ਚੱਲ ਰਹੀ ਆ, ਦਾ ਕਮਿਟਮੈਂਟ ਹੈਗੀ ਆ ਗੌਰਮੈਂਟ ਦੀ ਵੀ ਔਨ ਦਾ ਪੋਡੀਅਮ ਦੀ ਵੀ। ਸੋ ਉਹ ਵਧੀਆ ਪ੍ਰੋਗਰਾਮ ਚੱਲ ਰਿਹਾ ਅਤੇ ਵੈਰੀ ਸਕਸੈਸਫੁਲ ਪ੍ਰੋਗਰਾਮ ਆ, ਅਤੇ ਅਸੀਂ ਉਹਦੇ ਕਰਕੇ ਇੰਨਾ ਵਧੀਆ ਅਸੀਂ ਆਪਟੀਮਿਸਟਿਕ ਹਾਂ ਕਿ ਵਿੰਟਰ ਓਲੰਪਿਕਸ ਦੇ ਵਿੱਚ ਬਹੁਤ ਵਧੀਆ ਪਰਫੋਰਮੈਂਸ ਹੋਵੇਗੀ ਕਰੀਬ ਟੀਮ ਦੇ। ਮਿਨਿਸਟਰ, ਇੱਕ ਹੋਰ ਚੀਜ਼ ਦੇਖੀ ਜਾਂਦੀ ਕਿ ਇੱਕ ਪਾਸੇ ਅਸੀਂ ਦੇਖ ਰਹੇ ਕਿ ਓਬੇਸਿਟੀ ਜਿਹੜੀ ਹੈਗੀ ਇੱਕ ਬੜਾ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਨੌਰਥ ਅਮੈਰੀਕਾ ਵਿੱਚ ਅਤੇ ਕੈਨੇਡਾ ਵਿੱਚ ਵੀ। ਆਮ ਤੌਰ 'ਤੇ ਜਿਹੜੇ ਬੱਚੇ ਨੇ ਉਹ ਘਰਾਂ ਵਿੱਚ ਹੀ ਅੱਜ ਕੱਲ੍ਹ ਤਾਂ TV 'ਤੇ ਹੀ ਗੇਮਾਂ ਖੇਡ ਕੇ ਆਪਣਾ ਸਮਾਂ ਕੱਢ ਲੈਂਦੇ ਨੇ, ਬਾਹਰ ਜਾਂਦੇ ਨਹੀਂ, ਜਦਕਿ ਬਾਹਰ ਉਹਨਾਂ ਨੂੰ ਨਿਕਲਣਾ ਚਾਹੀਦਾ ਸਭ ਕੁਝ। ਲੇਕਿਨ ਕਈ ਵਾਰੀ ਜਦੋਂ ਲੋਕਾਂ ਨਾਲ ਵੀ ਗੱਲਬਾਤ ਹੁੰਦੀ, ਖਾਸ ਤੌਰ 'ਤੇ ਇਮੀਗ੍ਰੈਂਟਸ ਨਾਲ ਜਿਹੜੇ ਨਵੇਂ ਆਉਂਦੇ ਨੇ ਇੱਥੇ, ਕਿ ਸਕੂਲਸ ਦੇ ਵਿੱਚ ਵੀ ਜਾਂ ਕਿਤੇ ਹੋਰ ਸਪੋਰਟਸ ਵਿੱਚ ਪਾਉਣਾ ਹੋਏ ਤਾਂ ਮਹਿੰਗੀਆਂ ਸਪੋਰਟਸ ਹੈਗੀਆਂ ਨੇ ਇੱਥੇ, ਸਸਤੀਆਂ ਨਹੀਂ ਹੈਗੀਆਂ। ਇਹਦੇ ਮੁਤਲਕ ਐਜ਼ ਦਾ ਹੈੱਡ ਆਫ ਦਾ ਸਪੋਰਟਸ ਇਨ ਕੈਨੇਡਾ, ਤੁਸੀਂ ਕੀ ਸਮਝਦੇ ਹੋ ਕਿ ਇਹਦੇ ਵਾਸਤੇ ਕੁਝ ਗਵਰਨਮੈਂਟ ਸੋਚ ਰਹੀ ਹੈ ਕੁਝ ਕਰਨ ਲਈ, ਜਾਂ ਕੁਝ ਅੱਗੇ ਆਉਣ ਵਾਲੇ ਸਮੇਂ 'ਚ ਵੇਖਣ ਨੂੰ ਮਿਲੇਗਾ? ਗਵਰਨਮੈਂਟ ਆਲਵੇਜ਼ ਗਵਰਨਮੈਂਟ ਵੱਲੋਂ ਆਲਵੇਜ਼ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਬੱਚੇ ਆ, ਚਾਹੇ ਉਹ ਕਿਸੇ ਵੀ ਏਜ ਗਰੁੱਪ 'ਚ ਹੋਣ, ਚਾਹੇ ਐਡਲਟਸ ਹੋਣ, ਕਿਸ ਤਰ੍ਹਾਂ ਉਹਨਾਂ ਨੂੰ ਵੱਧ ਤੋਂ ਵੱਧ ਫਿਜੀਕਲ ਐਕਟੀਵਿਟੀ ਐਂਡ ਸਪੋਰਟਸ ਰਿਕ੍ਰੀਏਸ਼ਨ ਐਕਟੀਵਿਟੀ ਦੇ ਵਿੱਚ ਇਨਵੋਲਵ ਕਰ ਸਕਦੇ ਜੀ। ਲਾਸਟ ਜੂਨ ਦੇ ਵਿੱਚ ਫੈਡਰਲ ਅਤੇ ਪ੍ਰੋਵਿੰਸ਼ੀਅਲ ਮਿਨਿਸਟਰਸ ਨੇ ਨਵੀਂ ਸਪੋਰਟਸ ਪਾਲਿਸੀ ਸਾਈਨ ਕੀਤੀ, ਜਿਹਦਾ ਮਕਸਦ ਇਹ ਆ ਕਿ ਵੱਧ ਤੋਂ ਵੱਧ ਪਾਰਟੀਸਪੇਸ਼ਨ ਵਧਾਉਣਾ। ਪਾਰਟੀਸਪੈਕਸ਼ਨ ਜਿਹੜਾ ਕਿ ਰਿਵਾਈਵ ਕੀਤਾ ਸੀ ਗਵਰਨਮੈਂਟ ਵੱਲੋਂ, ਅਸੀਂ ਉਹਨੂੰ ਫੰਡ ਕਰਦੇ ਹਾਂ ਤਾਂ ਕਿ ਉਹ ਹੈਲਪ ਕਰ ਸਕਣ ਬੱਚਿਆਂ ਨੂੰ ਇਨਵੋਲਵ ਹੋਣ ਲਈ। ਈਵਨ ਦੋ ਸਕੂਲਾਂ ਦੀ ਰਿਸਪੋਂਸੀਬਿਲਟੀ ਪ੍ਰੋਵਿੰਸ਼ੀਅਲ ਹੈ, ਈਵਨ ਦੋ ਜਿਹੜਾ ਲੋਅਰ ਲੈਵਲ 'ਤੇ ਮਿਊਨਸੀਪਲ ਅਤੇ ਪ੍ਰੋਵਿੰਸ਼ੀਅਲ ਗੌਰਮੈਂਟਸ ਕਰਦੀਆਂ, ਬਟ ਅਸੀਂ ਇਨਕਰੇਜ ਕਰਦੇ ਹਾਂ। ਜਿੱਦਾਂ ਕਿ ਅੱਜ BC ਗੌਰਮੈਂਟ ਦੇ ਨਾਲ ਅਸੀਂ ਬਾਇਲੈਟਰਲ ਅਗਰੀਮੈਂਟ ਸਾਈਨ ਕੀਤਾ, ਜਿਹਦੇ ਵਿੱਚ ਫੈਡਰਲ ਗੌਰਮੈਂਟ $1.4 million ਲਾ ਰਹੀ ਆ, ਪ੍ਰੋਵਿੰਸ਼ੀਅਲ ਗੌਰਮੈਂਟ $1.4 million ਲਾ ਰਹੀ ਆ। $2.8 million ਜਿਹੜਾ ਆ ਨੈਕਸਟ 3 ਸਾਲਾਂ ਦੇ ਵਿੱਚ, ਉਹਦਾ ਮਕਸਦ ਇਹੀ ਆ ਵੱਧ ਤੋਂ ਵੱਧ ਪਾਰਟੀਸਪੇਸ਼ਨ ਵਧਾਉਣਾ ਸਪੋਰਟਸ ਦੇ ਲਈ। ਸੋ ਉਹ ਬਹੁਤ ਇੰਪੋਰਟੈਂਟ ਆ। ਦੂਸਰੀ ਇੱਕ ਜ਼ਰੂਰ ਮੈਂ ਜਿੱਥੇ ਵੀ ਜਾਣਾ ਗੱਲ ਕਰਦਾ ਜੀ, ਵੀ ਕੈਨੇਡਾ ਦੇ ਵਿੱਚ ਮੈਨੀਟੋਬਾ ਇਕੱਲੀ ਪ੍ਰੋਵਿੰਸ ਆ ਜਿਹਦੇ ਵਿੱਚ ਜਿਹੜੀ ਫਿਜੀਕਲ ਐਜੂਕੇਸ਼ਨ ਆ, ਰੈਕ੍ਰੀਏਸ਼ਨ ਐਜੂਕੇਸ਼ਨ ਆ, ਉਹ ਮੈਂਡੇਟਰੀ ਆ ਗ੍ਰੇਟ ਜੂਨੀਅਰ ਕਿੰਡਰਗਾਰਟਨ ਤੋਂ ਗ੍ਰੇਟ 12। ਸੋ ਪ੍ਰੋਵਿੰਸਿਸ ਨਾਲ ਮਿਲ ਕੇ ਉਹਨਾਂ ਨੂੰ ਇਨਕਰੇਜ ਕਰ ਰਹੇ ਹਾਂ ਕਿ ਇਹ ਹਰ ਪ੍ਰੋਵਿੰਸ ਦੇ ਵਿੱਚ ਮੈਂਡੇਟਰੀ ਹੋਣੀ ਚਾਹੀਦੀ ਆ। ਜਿਹੜੀ ਸਪੋਰਟਸ ਆ ਉਹ ਗ੍ਰੇਡ 4 ਐਂਡ ਗ੍ਰੇਡ 5 ਟੂ ਸਕੂਲਾਂ ਦੇ ਵਿੱਚ ਸ਼ੁਰੂ ਹੋਣੀ ਚਾਹੀਦੀ ਆ, ਉਹ ਇੰਪੋਰਟੈਂਟ ਆ। ਉਹਦੇ ਨਾਲ ਹੀ ਪਾਰਟੀਸਪੇਸ਼ਨ ਲੈਵਲ ਵਧੂਗੇ, ਉਹਨਾਂ ਓਬੀਸਿਟੀ ਨੂੰ ਫਰਕ ਪਊਗਾ, ਅਤੇ ਦੂਜਾ ਈਵਨ ਬੁਲਿੰਗ ਨੂੰ ਉਹਦੇ ਨਾਲ ਫਰਕ ਪਊਗਾ। ਜਦੋਂ ਬੱਚੇ ਸਪੋਰਟਸ ਦੇ ਵਿੱਚ ਇਨਵੋਲਵ ਹੁੰਦੇ, ਫਿਜੀਕਲੀ ਫਿੱਟ ਹੁੰਦੇ ਆ, ਉਹ ਐਜੂਕੇਸ਼ਨ ਦੇ ਵਿੱਚ ਵੀ ਐਕਸੈਲ ਕਰਦੇ ਆ ਅਤੇ ਇੱਕ ਦੂਜੇ ਦੀ ਰਿਸਪੈਕਟ ਵੱਲ। ਇਟਸ ਬੀਨ ਅਬਾਊਟ 2 ਈਅਰਸ ਸਿੰਸ ਯੂ ਹੈਵ ਬੀਨ ਦ ਮਿਨਿਸਟਰ, ਉਹਦੇ ਵਿੱਚ ਤੁਸੀਂ ਐਜ਼ ਬਾਲ ਗੋਸਲ ਕੀ ਮਹਿਸੂਸ ਕਰਦੇ ਹੈਗੇ ਹੋ ਕਿ ਵਾਟ ਹੈਜ਼ ਬੀਨ ਯੋਰ ਮੇਜਰ ਕੰਟਰੀਬਿਊਸ਼ਨ? ਮੇਜਰ ਕੰਟਰੀਬਿਊਸ਼ਨ ਮੈਂ ਇਹੀ ਕਹਿ ਸਕਦਾ ਵੀ ਜਿਹੜੀ ਸਪੋਰਟਸ ਆ ਉਹਨੂੰ ਹੋਰ ਵੀ ਉੱਪਰ ਲੈ ਕੇ ਜਾਣਾ। ਮੈਂ ਟਰਾਈ ਕਰਦਾ ਕਿ ਹਰ ਸਪੋਰਟਸ ਦੇ ਵਿੱਚ ਖੁਦ ਜਾ ਕੇ ਇਨਵੋਲਵ ਹੋ ਕੇ ਡਿਫਰੈਂਟ ਸਪੋਰਟਸ ਟਰਾਈ ਕਰਦੇ ਹਾਂ, ਜਿਹਦੇ ਨਾਲ ਬਾਕੀ ਨੂੰ ਇਨਕਰੇਜਮੈਂਟ ਮਿਲੇ ਕਿ ਟਰਾਈ ਕਰਨੀ ਚਾਹੀਦੀ ਆ। ਜਿੱਦਾਂ ਮੈਂ ਖੁਦ ਮੈਂ ਸੌਕਰ ਖੇਡਿਆ, ਸੌਕਰ ਕੋਚ ਕੀਤਾ, ਐਂਡ ਦੈਨ ਜਦੋਂ ਮੈਂ ਮਿਨਿਸਟਰ ਬਣਿਆ ਮੈਂ ਰਗਬੀ ਪਹਿਲੀ ਵਾਰੀ ਦੇਖਣ ਗਿਆ, ਰਗਬੀ ਲਰਨ ਕੀਤੀ ਕਿੱਦਾਂ ਖੇਡਦੇ। ਫਿਰ ਨੈਸ਼ਨਲ ਟੀਮ ਇੱਕ ਦਿਨ ਹਿਲ 'ਤੇ ਆ ਕੇ ਉਹਨੇ ਟੱਚ ਰਗਬੀ ਦੀ ਗੇਮ ਕੀਤੀ, ਆਈ ਪਲੇਅਰ ਵਿਦ ਦੈਮ, ਉਹ ਖੇਡੀ। ਉਸ ਤੋਂ ਬਾਅਦ ਇਸ ਸਾਲ ਦੇ ਵਿੱਚ ਮੈਂ ਵਿੰਟਰ ਸਪੋਰਟਸ ਕ੍ਰੋਸ ਕੰਟਰੀ ਸਕੀਮ ਉਹਦਾ ਲੈਸਨ ਲਿਆ ਇੱਕ ਆਪਣੇ ਓਲੰਪੀਅਨ ਤੋਂ, ਕ੍ਰੋਸ ਕੰਟਰੀ ਸਕੀ ਟਰਾਈ ਕੀਤੀ, ਅਤੇ ਬੋਬਸਲੇ
ਜਿਹੜੀ ਟੀਮ ਹੈ ਨੈਸ਼ਨਲ ਟੀਮ ਉਹਦੇ ਨਾਲ ਬੋਬਸਲੇਅ ਦੇ ਵਿੱਚ ਪਾਰਟਿਸਪੇਟ ਕੀਤਾ ਯੂ ਨੋ 128 ਕਿਲੋਮੀਟਰ ਦੀ ਸਪੀਡ ਨਾਲ ਅਸੀਂ ਥੱਲੇ ਆਈ ਵੈਂਟ ਇਨ ਦਾ ਬੋਬਸਲੇਅ ਵਿਦ ਦੈਮ ਸੋ ਯੂ ਨੋ ਇਹੀ ਆ ਜੀ ਵੀ ਜਦੋਂ ਉਹ ਦੇਖਦੇ ਆ ਵੀ ਜੇ ਯੂ ਨੋ ਐਜ਼ ਅ ਸਪੋਰਟਸ ਮਿਨਿਸਟਰ ਇਸ ਏਜ ਦੇ ਵਿੱਚ ਮੈਂ ਟਰਾਈ ਕਰ ਸਕਦਾ ਅਤੇ ਬਾਕੀ ਨੂੰ ਇਨਕਰੇਜਮੈਂਟ ਮਿਲਦੀ ਆ ਤਾਂ ਲੈਟਸ ਟਰਾਈ ਡਿਫਰੈਂਟ ਸਪੋਰਟਸ ਕਿੱਦਾਂ ਆਪਾਂ ਯੂ ਨੋ ਕੁਛ ਨਾ ਕੁਛ ਹੋਰ ਇਨਵੋਲਵਮੈਂਟ ਕਰ ਸਕਦੇ ਐਨੀ ਚੈਲੰਜਸ ਜਿਹੜਾ ਤੁਹਾਡਾ ਡਿਪਾਰਟਮੈਂਟ ਫੇਸ ਕਰ ਰਿਹਾ ਬਿਗੈਸਟ ਚੈਲੰਜ ਇਹੀ ਆ ਜੀ ਵੀ ਜਿਹੜਾ ਮੇਰੇ ਹਿਸਾਬ ਨਾਲ ਵੀ ਪ੍ਰੋਵਿੰਸ਼ੀਅਲ ਜੁਰਿਸਡਿਕਸ਼ਨ ਜਿਹੜੀ ਆ ਪ੍ਰੋਵਿੰਸ਼ੀਅਲ ਗਵਰਨਮੈਂਟਸ ਆ ਉਹਨਾਂ ਨੂੰ ਵੱਧ ਤੋਂ ਵੱਧ ਇਨਕਰੇਜ ਕਰ ਰਹੇ ਵੀ ਜਿਹੜੀ ਪਾਰਟੀਸਪੇਸ਼ਨ ਲੈਵਲ ਡਿਵੈਲਪਮੈਂਟ ਲੈਵਲ 'ਤੇ ਉਹ ਵਧਾਏ ਜਾਣ ਯੂ ਨੋ ਹਾਈ ਪਰਫੋਰਮੈਂਸ ਲੈਵਲ 'ਤੇ ਫੈਡਰਲ ਗਵਰਨਮੈਂਟ ਐਵਰੀ ਸਪੋਰਟਸ ਔਰਗਨਾਈਜੇਸ਼ਨ ਵਿਲ ਟੈਲ ਯੂ ਕਿ ਯੂ ਨੋ ਦੇ ਹੈਪੀ ਵਿਦ ਦ ਗਵਰਨਮੈਂਟ ਫੰਡਿੰਗ ਲੈਵਲ ਜਿਹੜੇ ਲਾਸਟ 2 ਸਾਲਾਂ ਵਿੱਚ ਮੇਨਟੇਨ ਕੀਤੇ ਆ ਕੋਈ ਵੀ ਰਿਡਕਸ਼ਨ ਨਹੀਂ ਹੋਈ ਜਿੱਦਾਂ ਇਕਨੋਮਿਕ ਸਿਚੁਏਸ਼ਨ ਆ ਕੈਨੇਡਾ ਦੀ ਹਰ ਡਿਪਾਰਟਮੈਂਟ ਦੇ ਵਿੱਚ ਫੰਡਿੰਗ ਜਿਹੜੀ ਆ ਉਹ ਰਿਡਿਊਸ ਹੋਈ ਆ ਬਟ ਸਪੋਰਟਸ ਦੀ ਫੰਡਿੰਗ ਨੂੰ ਮੇਨਟੇਨ ਰੱਖੀ ਗਈ ਆ ਸਪੈਸ਼ਲੀ ਵੈਰੀ ਲੱਕੀ ਕਿ ਜਿਹੜਾ ਆਪਣੇ ਪ੍ਰਾਈਮ ਮਿਨਿਸਟਰ ਹਰਪੁਰ ਸਾਹਿਬ ਨੇ ਉਹ ਆਪ ਬਹੁਤ ਵੱਡੇ ਸਪੋਰਟਸ ਫੈਨ ਨੇ ਆਪਣੀ ਆਈਸ ਹਾਕੀ ਦੀ ਹਿਸਟਰੀ 'ਤੇ ਬੁੱਕ ਲਿਖੀ ਆ ਸੋ ਉਹ ਉਹਨਾਂ ਦਾ ਬੇਟਾ ਵਾਲੀਬਾਲ ਦਾ ਹਾਈ ਪਰਫੋਰਮੈਂਸ ਪਲੇਅਰ ਆ ਸੋ ਉਹ ਸਾਰਾ ਠੀਕ ਹੈ ਪ੍ਰੋਵਿੰਸ਼ੀਅਲ ਲੈਵਲ 'ਤੇ ਜਿਹੜੀ ਪਾਰਟੀਸਪੇਸ਼ਨ ਲੈਵਲ ਸਕੂਲ ਲੈਵਲ 'ਤੇ ਆ ਉਹ ਜ਼ਰੂਰ ਟਰਾਈ ਕਰ ਰਹੇ ਕਿ ਹੋਰ ਵੀ ਜ਼ਿਆਦਾ ਵੱਧ ਸਕੇ ਜਿਹਨਾਂ ਆਪਾਂ ਯੂ ਨੋ ਹੋਰ ਵੀ ਇਹਨੂੰ ਅੱਗੇ ਲਿਜਾ ਸਕਦੇ ਸੋ ਬੇਸਿਕਲੀ ਜਿਸ ਤਰ੍ਹਾਂ ਤੁਹਾਡਾ ਕਹਿਣਾ ਕਿ ਗਵਰਨਮੈਂਟ ਵਾਸਤੇ ਸਪੋਰਟਸ ਟੋਪ ਪ੍ਰਾਇਰਟੀ ਹੈਗੀ ਹੈ ਉਹਦੇ ਵਿੱਚ ਕੋਈ ਮੇਜਰ ਫਿਊਚਰ ਪਲਾਨਸ ਕੀ ਹੈਗੇ ਜਿਸ ਤਰ੍ਹਾਂ ਇਟ ਇਜ਼ ਅ ਟੋਪ ਪ੍ਰਾਇਰਟੀ ਫਿਊਚਰ ਪਲਾਨ ਸਭ ਤੋਂ ਵੱਡਾ ਜੀ ਪਈ 2015 ਦੇ ਵਿੱਚ ਪੈਨ ਐਂਡ ਪੈਰਾ ਪੈਨ ਅਮੈਰੀਕਨ ਗੇਮ ਜਿਹੜੀਆਂ ਉਹ ਟੋਰਾਂਟੋ ਏਰੀਆ ਦੇ ਵਿੱਚ ਆ ਰਹੀਆਂ ਇਟਸ ਲਾਰਜੈਸਟ ਮਲਟੀ ਸਪੋਰਟ ਹੋਸਟਿੰਗ ਐਵਰ ਇਨ ਕੈਨੇਡਾ It's bigger than 76 Olympics, bigger than 2010 Vancouver Olympics. Okay. 10,000 athletes and officials are there, 41 countries. Right. Oh, hai, us toh baad 2015 de vich hai, Women's World Cup of Soccer, 6 city de vich aa raha, you know, apne 32 matches honge. Mm-hmm. Te naal naal 2014 de vich Junior Women's World Cup jehda hai, ਉਹ ਖੇਡਿਆ ਜਾਣਾ ਉਹ ਵੀ ਕੈਨੇਡਾ ਦੇ ਵਿੱਚ ਆ ਸੋ ਉਹ ਜਿਹੜੀ ਚੀਜ਼ ਜਦੋਂ ਵੀ ਆਪਾਂ ਹੋਸਟ ਕਰਦੇ ਹਾਂ ਜਦੋਂ ਇੰਟਰਨੈਸ਼ਨਲ ਮੈਚਿਸ ਹੋਸਟ ਕਰਦੇ ਹਾਂ ਉਹਨਾਂ ਨੇ ਇੱਕ ਤਾਂ ਜਿਹੜੇ ਆਪਣੇ ਪਲੇਅਰ ਆ ਉਹਨਾਂ ਨੂੰ ਆਪਣੇ ਆਡੀਅੰਸ ਜਿਹੜੀ ਆਪਣੀ ਖੁਦ ਦੀ ਆਡੀਅੰਸ ਆ ਉਹਦੇ ਮੁੜੇ ਖੇਡਣ ਨੂੰ ਮਿਲਦਾ ਅਤੇ ਜਿਹੜੇ ਬੱਚੇ ਆ ਜਾਂ ਹੋਰ ਜਿਹੜੇ ਬੰਦੇ ਦੇਖਦੇ ਉਹਨਾਂ ਨੂੰ ਇਨਕਰੇਜਮੈਂਟ ਮਿਲਦੀ ਆ ਵੀ ਅਸੀਂ ਵੀ ਅੱਜ ਆਹ ਪਲੇਅਰ ਬਣ ਕੇ ਦਿਖਾਈਏ ਸੋ ਉਹ ਇਸ ਕਰਕੇ ਇੰਪੋਰਟੈਂਟ ਆ ਸੋ Finally, are you satisfied with whatever is being done? Very satisfied, but there's always more could be done. Satisfied with what we are achieving, what we are doing. And Canada being winter and sports country, they see, top sport country, they get to be in So moving in the right direction, there are always more you can do, but we're working hard with everybody to, have a good sports system. Thank you. Thank you.